ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਮੇਨੀਆ ਦੇਖ ਰਹੇ ਹੋ ਤੁਸੀਂ ਅਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਦੋ ਸੋਹਣੇ ਗੱਭਰੂ ਜਵਾਨ ਹੈਂਡਸਮ ਹੰਸ ਦੇ ਨਾਲ। ਸਾਡੇ ਨਾਲ ਮੌਜੂਦ ਨੇ ਸੁਖਦੀਪ ਭਾਅ ਜੀ ਅਤੇ ਸੋਨਪ੍ਰੀਤ ਭਾਅ ਜੀ। ਸਤਿ ਸ਼੍ਰੀ ਅਕਾਲ ਜੀ ਜੀ, ਸਵਾਗਤ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਮੀਡੀਆ ਦੇਖ ਰਹੇ ਸਭ ਦਰਸ਼ਕਾਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਅ ਜੀ, ਬਹੁਤ ਹੀ ਜਲਦੀ ਤੁਸੀਂ ਇੱਕ ਬਹੁਤ ਹੀ ਸੁੰਦਰ ਮੂਵੀ ਦੇ ਵਿੱਚ ਨਜ਼ਰ ਆਉਣ ਵਾਲੇ ਹੋ, ਸਾਨੂੰ ਸਭ ਤੋਂ ਪਹਿਲਾਂ ਉਸ ਮੂਵੀ ਬਾਰੇ ਦੱਸੋ। ਅਸੀਂ ਮੂਵੀ ਚਾਹ ਰਹੇ ਹਾਂ, ਬਿਲਕੁਲ ਆ ਰਹੇ ਜੀ। ਅਸੀਂ ਹੁਣੇ ਦੋ ਕੁ ਮਹੀਨੇ ਪਹਿਲਾਂ ਫਿਲਮ ਦੀ ਸ਼ੂਟਿੰਗ ਕੰਪਲੀਟ ਕੀਤੀ ਹੈ। ਅੱਛਾ। ਫਿਲਮ ਦਾ ਨਾਮ ਹੈ ਸਾਡੇ ਆਲੇ। ਅੱਛਾ। ਮਾਲਵੇ 'ਚ ਆਪਣੇ ਉਸ ਏਰੀਏ 'ਚ ਤੁਸੀਂ ਆਪਣੇ ਜਿਹੜੇ ਰਿਲੇਟਿਵਸ ਹੁੰਦੇ ਆ, ਰਿਸ਼ਤੇਦਾਰ ਹੁੰਦੇ, ਚਾਚੇ ਤਾਏ ਭਰਾ, ਉਹਨਾਂ ਨੂੰ ਤੁਸੀਂ ਸਾਡੇ ਵਾਲੇ ਕਹਿ ਕੇ ਤੁਸੀਂ ਉਹਨਾਂ ਨੂੰ ਸੰਬੋਧਨ ਕਰਦੇ ਹੋ। ਅੱਛਾ। ਤੋ ਸਾਡੇ ਵਾਲੇ ਸ਼ਬਦ ਅਸੀਂ ਉੱਥੋਂ ਅਤੇ ਬੜਾ ਪਿਆਰਾ ਅਤੇ ਬੜਾ ਨਿੱਘਾ ਸ਼ਬਦ ਹੈ ਸਾਡੇ ਵਾਲੇ। ਹਾਂਜੀ। ਤੋ ਇਹ ਫਿਲਮ ਅਸੀਂ ਆਲਮੋਸਟ ਹੁਣ ਐਡਿਟ ਸਟੇਜ 'ਤੇ ਹਾਂ, ਪੋਸਟ-ਪ੍ਰੋਡਕਸ਼ਨ ਚੱਲ ਰਹੀ, ਜਲਦੀ ਅਸੀਂ ਤੁਹਾਡੀ ਫਿਲਮ ਰਿਲੀਜ਼ ਕਰਾਂਗੇ। ਅਤੇ ਸੋਨਪ੍ਰੀਤ ਭਾਅ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕੀ ਕਰੈਕਟਰ ਕੀ ਪਲੇਅ ਕਰ ਰਹੇ ਹੋ ਮੂਵੀ ਦੇ ਵਿੱਚ? ਸਾਡੇ ਵਾਲੇ ਮੂਵੀ ਵਿੱਚ ਮੈਂ ਜਿਹੜਾ ਕਰੈਕਟਰ ਪਲੇਅ ਕਰ ਰਿਹਾ ਉਹਦਾ ਨਾਮ ਹੈ ਮਹਿੰਦਰ, ਅਤੇ ਬੜਾ ਸੋਹਣਾ ਕਰੈਕਟਰ ਹੈ। ਮੇਰਾ ਇੱਕ ਛੋਟਾ ਭਰਾ ਹੈ ਅਤੇ ਭਾਅ ਜੀ ਮੇਰੇ ਕਜ਼ਨ ਨੇ। ਅੱਛਾ। ਅਤੇ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਰਿਸ਼ਤਿਆਂ ਦਾ ਤਾਣਾ ਬਣਾ, ਸਾਰਾ ਉਹ ਜੋ ਪਲੋਟ ਫਿਲਮ ਦਾ ਬੁਣਿਆ ਗਿਆ ਉਹ ਰਿਸ਼ਤਿਆਂ ਦੀ ਕਹਾਣੀ ਆ, ਆਪਸੀ ਰਿਸ਼ਤਿਆਂ ਦੀ ਕਹਾਣੀ ਆ, ਕਿਉਂਕਿ ਸਾਡੇ ਆਪਦੇ ਘਰ ਵਿੱਚ ਰਿਸ਼ਤਿਆਂ ਵਿੱਚ ਕਈ ਵਾਰ ਤਕਰਾਰ ਆ ਜਾਂਦੀ ਆ, ਉਹ ਪਿਆਰ ਵੀ ਹੁੰਦਾ ਆ, ਉਸ ਤਰ੍ਹਾਂ ਦੀ ਸਾਰੀ ਕਹਾਣੀ ਆ, ਤਾਂ ਹੀ ਉਹਦਾ ਨਾਮ ਸਾਡੇ ਵਾਲੇ ਰੱਖਿਆ ਗਿਆ। ਅੱਛਾ। ਅਤੇ ਇਸ ਤੋਂ ਜ਼ਿਆਦਾ ਮੈਂ ਅਜੇ ਦੱਸ ਨਹੀਂ ਸਕਾਂਗਾ, ਕਿਉਂਕਿ ਫਿਲਮ ਜਲਦੀ ਅਨਾਊਂਸ ਕਰਾਂਗੇ ਉਹਦੀ ਰਿਲੀਜ਼ਿੰਗ ਡੇਟ, ਅਤੇ ਉਦੋਂ ਸਾਰੀ ਫਿਰ ਆਪਾਂ ਦੱਸਾਂਗੇ ਕਿ ਕਿੱਦਾਂ ਕਿਵੇਂ ਅਤੇ ਕੀ ਹੈ ਫਿਲਮ ਵਿੱਚ। ਠੀਕ ਹੈ। ਅਤੇ ਭਾਅ ਜੀ, ਤੁਹਾਡਾ ਕਰੈਕਟਰ? ਮੇਰਾ ਇਸ ਫਿਲਮ 'ਚ ਮੇਰਾ ਜਿਹੜਾ ਕਿਰਦਾਰ ਉਹਦਾ ਬਿੱਖਰ ਹੈ। ਅੱਛਾ। ਅਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਇੱਕ ਪਰਿਵਾਰਿਕ ਮੋਹ ਅਤੇ ਤੰਦਾਂ ਦੀ ਕਹਾਣੀ ਹੈ, ਪਰਿਵਾਰ ਦੀ ਕਹਾਣੀ ਹੈ, ਪਿਆਰ ਦੀ ਕਹਾਣੀ ਹੈ, ਆਪਣਾ ਦੀ ਕਹਾਣੀ ਹੈ, ਅਤੇ ਇਸ ਵਿੱਚ ਮੈਂ ਕਬੱਡੀ ਦੀ ਪਲੇਅਰ ਹੈ ਦਿਖਾਇਆ। ਅੱਛਾ। ਅਤੇ ਫਿਲਮ ਸਪੋਰਟਸ ਅਤੇ ਇੱਕ ਫੈਮਿਲੀ ਡਰਾਮਾ ਅਸੀਂ ਕਹਿ ਸਕਦੇ ਹਾਂ, ਇਹਦੇ ਵਿੱਚ ਹੀ ਸਭ ਇਮੋਸ਼ਨਸ ਜੁੜੇ ਹੋਏ ਨੇ। ਅੱਛਾ। ਜਲਦੀ ਅਸੀਂ ਆਲਮੋਸਟ ਇਨਕਮਿੰਗ ਮੰਥ ਅਸੀਂ ਫਿਲਮ ਦੇਖਦੇ ਤੁਹਾਡੇ ਸਾਹਮਣੇ ਲੈ ਕੇ ਆ ਰਹੇ। ਅੱਛਾ। ਭਾਅ ਜੀ, ਸਾਡੇ ਵਾਲੀ ਫਿਲਮ 'ਚ ਤੁਹਾਡੇ ਦੋਨਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਐਕਟਰਸ ਦੇਖਣ ਨੂੰ ਮਿਲਣਗੇ? ਸਾਡੇ ਤੋਂ ਇਲਾਵਾ ਭਾਈ ਦੀਪ ਸਿੱਧੂ। ਅੱਛਾ। ਉਹ ਮੇਨ ਲੀਡ ਕਰ ਰਹੇ ਨੇ ਇਸ ਫਿਲਮ 'ਚ ਤੁਹਾਡੇ ਨਾਲ। ਹਾਂਜੀ। ਗੁਰਗੋਬਿੰਦ ਸਾਹਿਬ। ਅੱਛਾ। ਮਹਾਂਵੀਰ ਭੁੱਲਰ। ਅੱਛਾ। ਹਰਵੰਦਰ ਗੋਗਰ। ਇਸ ਨਾਲ ਅਸੀਂ ਮੇਲ ਲੀਡ ਮੇਨ ਲੀਡ 'ਚ ਇੰਟਰੋਡਕਸ਼ਨ ਕਰਾ ਰਹੇ ਹਾਂ ਅਮਰਤ ਅਮਰਤ ਵਿੱਚ। ਅੱਛਾ। ਉਹਨਾਂ ਦੀ ਡੈਬਿਊ ਫਿਲਮ ਫਿਲਮ ਅਤੇ ਸੀ ਜੇ ਸਿੰਘ। ਸੋ ਇਸ ਤਰ੍ਹਾਂ ਸਾਡੀ ਸਟਾਰ ਕਾਸਟ। ਭਾਅ ਜੀ, ਮੈਂ ਤੁਹਾਡੇ ਦੋਵਾਂ ਤੋਂ ਇੱਕ ਸਵਾਲ ਪੁੱਛਣਾ ਚਾਹਾਂਗਾ ਕਿ ਤੁਸੀਂ ਅੱਜ ਤੱਕ ਜਿੰਨੀਆਂ ਵੀ ਫਿਲਮਸ ਕੀਤੀਆਂ ਨੇ, ਮੋਸਟ ਆਫ ਦਾ ਫਿਲਮਸ ਇੰਡੀਆ 'ਚ ਰਿਲੀਜ਼ ਨਹੀਂ ਹੋ ਪਾਈਆਂ, ਇੰਡੀਅਨ ਆਡੀਅੰਸ ਅਜੇ ਤੁਹਾਡੀ ਅਦਾਕਾਰੀ ਤੁਹਾਡੀ ਅਦਾਕਾਰੀ ਨੂੰ ਦੇਖ ਨਹੀਂ ਪਾਈ ਹੈ। ਕੌਮ ਦੇ ਹੀਰੇ, ਦਾ ਮਾਸਟਰਮਾਈਂਡ, ਜਿੰਦਾ ਸੁੱਖਾ ਅਤੇ ਦੋ ਬੋਲ, ਇਹ ਸਭ ਮੂਵੀਜ਼ ਇੰਡੀਅਨ ਆਡੀਅੰਸ ਅਜੇ ਨਹੀਂ ਦੇਖ ਸਕੀ ਹੈ, ਅਤੇ ਇਹਦੇ ਕਾਰਨਾਂ 'ਚ ਨਹੀਂ ਆਪਾਂ ਜਾਵਾਂਗੇ, ਬਟ ਇੰਡੀਅਨ ਆਡੀਅੰਸ ਨੂੰ ਤੁਸੀਂ ਦੱਸੋ ਵੀ ਕੀ ਐਕਸਪੈਕਟ ਕਰ ਸਕਦੇ ਨੇ ਤੁਹਾਡੇ ਤੋਂ ਹੁਣ ਸਾਡੇ ਵਾਲੇ ਵਿੱਚ? ਮੈਂ ਇਹਦਾ ਜਵਾਬ ਦਿੰਦਾ, ਰੀਜ਼ਨ ਕੀ ਹੈ ਕਿ ਦਾ ਮਾਸਟਰਮਾਈਂਡ ਜਿੰਦਾ ਸੁੱਖਾ ਨੇ ਇੰਡੀਆ 'ਚ ਰਿਲੀਜ਼ ਹੋਈ, ਦੋ ਬੋਲ ਨਹੀਂ ਹੋਈ, ਬਾਹਰ ਰਿਲੀਜ਼ ਹੋਈ। ਹਾਂਜੀ ਹਾਂਜੀ। ਪਰ ਇੰਡੀਅਨ ਆਡੀਅੰਸ ਦੇਖ ਸਕਦੀ ਹੈ ਕਿਉਂਕਿ ਯੂਟਿਊਬ 'ਤੇ ਫਿਲਮਾਂ ਦੋਨੇ ਪਈਆਂ ਨੇ। ਅੱਛਾ। ਅਤੇ ਉਹਨਾਂ ਫਿਲਮਾਂ ਤੋਂ ਬਾਅਦ ਸਾਡੇ ਵਾਲੇ ਤੱਕ ਦਾ ਜੋ ਗੈਪ ਸੀ, ਵੱਡਾ ਗੈਪ ਸੀ, ਉਹਦਾ ਸਭ ਤੋਂ ਵੱਡਾ ਰੀਜ਼ਨ ਇਹੀ ਸੀ ਕਿ ਅਸੀਂ ਉਸ ਕੈਟਾਗਰੀ ਦੀ ਫਿਲਮਾਂ ਨੂੰ ਨਹੀਂ ਕਰਨਾ ਚਾਹੁੰਦੇ ਸੀ। ਅੱਛਾ। ਤਾਂ ਕਰਕੇ ਪ੍ਰੋਪਰ ਕਮਰਸ਼ੀਅਲ ਫਿਲਮ ਜੋ ਇੰਡੀਆ 'ਚ ਵੀ ਰਿਲੀਜ਼ ਹੋਵੇ, ਬਾਹਰ ਵੀ ਰਿਲੀਜ਼ ਹੋਵੇ, ਅਤੇ ਜਿਹਦੇ ਉੱਤੇ ਸੈਂਸਰ ਦੀ ਕੋਈ ਓਬਜੈਕਸ਼ਨ ਨਾ ਹੋਵੇ। ਅੱਛਾ। ਇਹ ਵੱਡਾ ਗੈਪ ਸਾਡੇ ਕਰੀਅਰ ਦਾ ਵੱਡਾ ਗੈਪ ਹੋਣ ਦਾ ਹੀ ਵੱਡਾ ਰੀਜ਼ਨ ਆ, ਅਤੇ ਹੁਣ ਸਾਡੇ ਵਾਲੇ ਆ ਰਹੀ ਆ, ਉਹਦੇ ਵਿੱਚੋਂ ਮੈਨੂੰ ਪਰਸਨਲੀ ਬਹੁਤ ਉਮੀਦਾਂ ਨੇ, ਕਿਉਂਕਿ ਬਹੁਤ ਸੋਹਣਾ ਕੰਮ ਹੋਇਆ। ਹਾਂਜੀ। ਡਾਇਰੈਕਟਰ ਨੇ ਬਹੁਤ ਵਧੀਆ ਕੰਮ ਕੀਤਾ ਜੀ, ਡਾਇਰੈਕਟਰ ਜਤਿੰਦਰ ਮੌਹਰ, ਜਿਨ੍ਹਾਂ ਦੀ ਪਹਿਲੀ ਮਿੱਟੀ ਫਿਲਮ ਹੋਈ ਕਿੱਸਾ ਪੰਜਾਬ, ਅਤੇ ਆਪਣੇ ਸਿਕੰਦਰ ਸਿਕੰਦਰ, ਅਤੇ ਬਹੁਤ ਮੈਨੂੰ ਬਹੁਤ ਉਮੀਦਾਂ ਨੇ, ਪਰਸਨਲੀ ਬਹੁਤ ਉਮੀਦਾਂ ਨੇ ਫਿਲਮ ਤੋਂ। ਅੱਛਾ। ਸੋ ਹੋਪ ਸੋ ਫਿਲਮ ਆਊਗੀ ਆਡੀਅੰਸ ਸਾਹਮਣੇ, ਅਤੇ ਸਾਡੇ ਕੰਮ ਦਾ, ਸਾਡੀ ਅਦਾਕਾਰੀ ਦਾ, ਸਾਡੇ ਕਿਰਦਾਰਾਂ ਦਾ ਆਡੀਅੰਸ ਨੂੰ ਪਤਾ ਲੱਗੇਗਾ ਕਿ ਉਹਨਾਂ ਸਾਡਾ ਕੈਲੀਬਰ ਕੀ ਕਿੱਥੇ ਖੜਾ ਆ, ਅਤੇ ਅਸੀਂ ਕੀ ਕਰ ਸਕਦੇ ਹਾਂ। ਅਤੇ ਭਾਅ ਜੀ, ਤੁਸੀਂ ਵੀ ਇੱਕ ਬੜੀ ਚਰਚਿਤ ਫਿਲਮ ਦਾ ਹਿੱਸਾ ਰਹੇ ਹੋ, ਕੌਮ ਦੇ ਹੀਰੇ। ਇੱਕ ਦੋ ਵਾਰੀ ਉਹ ਫਿਲਮ ਰਿਲੀਜ਼ ਹੋਣ ਦੀ ਕਗਾਰ 'ਤੇ ਸੀ ਇੰਡੀਆ 'ਚ, ਬਟ ਐਂਡ 'ਤੇ ਹੋ ਨਹੀਂ ਪਾਈ, ਅਤੇ ਹੁਣ ਤੁਹਾਡੀ ਇੱਕ ਫਿਲਮ ਆਉਣ ਵਾਲੀ ਰੁਪਿੰਦਰ ਗਾਂਧੀ 2, ਅਤੇ ਉਸ ਤੋਂ ਬਾਅਦ ਸਾਡੇ ਆਲੇ, ਅਤੇ ਗਾਂਧੀ ਆਪਣੇ ਕਰੈਕਟਰ ਬਾਰੇ ਦੱਸੋ ਕੀ ਕਰੈਕਟਰ? ਗਾਂਧੀ ਦੇ ਕਰੈਕਟਰ 'ਚ ਮੈਂ ਇਹ ਕਹਿ ਸਕਦਾ ਕਿ ਇੱਕ ਬਹੁਤ ਹੀ ਇੰਪੋਰਟੈਂਟ ਕਰੈਕਟਰ ਹੈ ਫਿਲਮ 'ਚ। ਅੱਛਾ। ਅਤੇ ਉਸ ਬਾਰੇ ਮੈਂ ਜ਼ਿਆਦਾ ਤੁਹਾਨੂੰ ਨਹੀਂ ਦੱਸ ਸਕਦਾ, ਬਿਕੋਜ਼ ਉਹ ਤੁਸੀਂ ਬਸ ਆ ਨਹੀਂ ਵਗਿਆ, ਜਦੋਂ ਫਿਲਮ ਵੇਖੋਗੇ ਤੁਹਾਨੂੰ ਪਤਾ ਲੱਗ ਜੂਗਾ ਕਿ ਮੈਂ ਇਸ ਬਾਰੇ
ਖੁੱਲ੍ਹ ਕੇ ਗੱਲ ਕਿਉਂ ਨਹੀਂ ਕਰ ਰਹੇ। ਅੱਛਾ, ਬਹੁਤ ਇੰਪੋਰਟੈਂਟ ਕਰੈਕਟਰ ਹੈ ਅਤੇ ਬਹੁਤ ਫਿਲਮ ਦਾ ਇੱਕ ਅਹਿਮ ਹਿੱਸਾ। ਅੱਛਾ, ਸੋ 25 ਤਰੀਕ ਤੱਕ ਵੇਟ ਕਰੋ। ਠੀਕ ਹੈ ਭਾਅ ਜੀ, 25 ਤੱਕ 25 ਤੱਕ ਜ਼ਰੂਰ ਵੇਟ ਕਰਾਂਗੇ। ਅਤੇ ਆਪਾਂ ਗੱਲ ਕਰਦੇ ਹਾਂ ਜਤਿੰਦਰ ਮੌਹਰ ਭਾਅ ਜੀ ਦੀ। ਜੀ, ਮੈਂ ਜਿੰਨੇ ਐਕਟਰਸ ਨਾਲ ਵੀ ਇੰਟਰੈਕਟ ਕਰਨਾ ਜਿਨ੍ਹਾਂ ਨੂੰ ਸਿਨੇਮਾ ਦੀ ਸਮਝ ਹੈ, ਉਹ ਸਾਰੇ ਇਹ ਕਹਿੰਦੇ ਆ ਜਦੋਂ ਮੈਂ ਉਹਨਾਂ ਨੂੰ ਪੁੱਛਣਾ ਕਿ ਕਿਹੜੇ ਡਾਇਰੈਕਟਰ ਨਾਲ ਕੰਮ ਕਰਨਾ ਚਾਹੋਗੇ, ਉਹ ਉਹਨਾਂ 'ਚੋਂ 80% ਲੋਕਾਂ ਦੀ ਵਿਸ਼ ਲਿਸਟ 'ਤੇ ਜਤਿੰਦਰ ਭਾਅ ਜੀ ਦਾ ਨਾਮ ਹੁੰਦਾ ਹੀ ਹੁੰਦਾ। ਅਤੇ ਜਦੋਂ ਉਹਨਾਂ ਨੇ ਤੁਹਾਨੂੰ ਅਪਰੋਚ ਕੀਤਾ ਇਸ ਰੋਲ ਲਈ, ਇਸ ਫਿਲਮ ਲਈ, ਅਤੇ ਵਟ ਵਾਜ਼ ਯੂਅਰ ਫੀਲਿੰਗ? ਅਤੇ ਤੁਸੀਂ ਹਾਂ ਡਾਇਰੈਕਟਰ ਨੂੰ ਦੇਖ ਕੇ ਕੀਤੀ ਜਾਂ ਸਕ੍ਰਿਪਟ ਸੁਣ ਕੇ ਜਾਂ ਦੋਨੇ ਫੈਕਟਰਸ ਨੂੰ ਦੇਖ ਕੇ ਹਾਂ ਕੀਤੀ? ਤੁਹਾਡੇ ਜਦੋਂ ਮੈਂ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ ਅਤੇ ਮਿੱਟੀ ਜਦੋਂ ਮੈਂ ਫਿਲਮ ਦੇਖੀ, ਅਤੇ ਮਿੱਟੀ ਕਿਹੋ ਜਿਹੀ ਫਿਲਮ ਸੀ ਜੋ ਉਸ ਟਾਈਮ ਦੀ ਲੀਗ ਤੋਂ ਹਟ ਕੇ ਫਿਲਮ ਸੀ? ਹਾਂਜੀ ਹਾਂਜੀ, ਉਸ ਟਾਈਮ ਉਹ ਜੋ ਫਿਲਮ ਸੀ ਉਸ 'ਚ ਕਿਰਦਾਰਾਂ ਨੇ ਮੈਂ ਗੱਲ ਕੀਤੀ ਜਿਵੇਂ ਆਮ ਤੁਸੀਂ ਜਾਂ ਮੈਂ ਆਪਾਂ ਆਪਣੀ ਲਾਈਫ 'ਚ ਗੱਲ ਕਰਦੇ, ਅਤੇ ਲੋਕਾਂ ਨੇ ਉਹ ਫਿਲਮ ਨੂੰ ਬਹੁਤ ਪ੍ਰੇਜ਼ ਕੀਤੀ। ਬੇਸ਼ੱਕ ਸਿਨੇਮਾ 'ਚ ਲੋਕਾਂ ਨੇ ਘੱਟ ਦੇਖੀ, ਬਟ ਤੁਸੀਂ ਯਕੀਨ ਮੰਨਿਓ ਹਰ ਬੰਦੇ ਦੇ ਲੈਪਟੋਪ 'ਤੇ ਉਹ ਆਪਦੇ ਟਾਈਮ ਤੋਂ ਬਹੁਤ। ਉਸ ਤੋਂ ਬਾਅਦ ਫਿਰ ਸਿਕੰਦਰ, ਹਾਂਜੀ, ਅਤੇ ਆਈ ਉਸ ਤੋਂ ਬਾਅਦ ਕਿੱਸਾ ਪੰਜਾਬੀ। ਅਤੇ ਮੈਂ ਜਤਿੰਦਰ ਭਾਅ ਜੀ ਦੀ ਉਹਨਾਂ ਦਾ ਡਾਇਰੈਕਸ਼ਨ ਤੋਂ ਹਮੇਸ਼ਾ ਕਰ ਰਿਹਾ, ਸੋ ਮੈਂ ਚਾਹੁੰਦਾ ਸੀ ਕਿ ਉਹਨਾਂ ਦੀ ਫਿਲਮ 'ਚ ਮੈਂ ਕੰਮ ਕਰਾਂ, ਬਿਕੋਜ਼ ਉਹਨਾਂ ਦੀ ਫਿਲਮ 'ਚ ਕੰਮ ਕਰਕੇ ਤੁਹਾਨੂੰ ਸਿੱਖਣ ਦਾ ਬਹੁਤ ਕੁਛ ਮਿਲਦਾ। ਹਾਂਜੀ, ਸੋ ਇਹੀ ਗੱਲ ਮੈਨੂੰ ਜਦੋਂ ਫਿਲਮ ਉਹਨਾਂ ਨੇ ਮੈਨੂੰ ਆਫਰ ਕੀਤੀ ਤਾਂ ਮੇਰੇ ਲਈ ਬਹੁਤ ਅੱਛੀ ਗੱਲ ਸੀ, ਬਿਕੋਜ਼ ਆਈ ਰੇਟ ਹਿਮ ਇਜ਼ ਵਨ ਆਫ ਦ ਫਾਈਨੈਸਟ ਐਕਟਰਸ ਡਾਇਰੈਕਟਰਸ ਇਨ ਪੰਜਾਬੀ ਫਿਲਮ। ਹਾਂਜੀ, ਸੋ ਜਦੋਂ ਫਿਲਮ ਕੀਤੀ ਅਤੇ ਜਦੋਂ ਉਹਨਾਂ ਨੇ ਮੈਨੂੰ ਸਿਖਾਇਆ, ਜਦੋਂ ਮੇਰੇ ਕਰੈਕਟਰ ਬਾਰੇ ਦੱਸਿਆ, ਕਿਉਂਕਿ ਉਹ ਕਰੈਕਟਰ 'ਤੇ ਬਹੁਤ ਮਿਹਨਤ ਕਰਦੇ। ਹਾਂਜੀ, ਉਹ ਹਰ ਇੱਕ ਕਰੈਕਟਰ 'ਤੇ, ਭਾਵੇਂ ਛੋਟਾ ਕਰੈਕਟਰ ਆ ਭਾਵੇਂ ਵੱਡਾ ਕਰੈਕਟਰ ਆ, ਤੁਸੀਂ ਕਿਵੇਂ ਉਹ ਐਕਟਰ ਤੋਂ ਕੰਮ ਕਰਵਾਉਂਦੇ ਆ, ਜੇ ਤੁਸੀਂ ਉਹਨਾਂ ਨਾਲ ਕੰਮ ਕਰੋ ਤੁਹਾਨੂੰ ਪਤਾ ਲੱਗ ਜੂਗਾ ਵੀ ਐਕਟਿੰਗ ਕੀ ਚੀਜ਼ ਆ। ਐਕਟਿੰਗ ਤਾਂ ਉਹ ਕਰਵਾਉਂਦੇ ਹੀ। ਅੱਛਾ, ਇੱਕ ਆਮ ਤਰੀਕੇ ਨਾਲ ਜਿਵੇਂ ਤੁਸੀਂ ਮੈਂ ਗੱਲਾਂ ਕਰਦੇ ਹਾਂ, ਇੱਕ ਆਮ ਤਰੀਕੇ ਨਾਲ ਆਪਾਂ ਕਿਸੇ ਨਾਲ ਵਾਰਤਾਲਾਪ ਕਰਦੇ ਹਾਂ, ਉਸ ਤਰ੍ਹਾਂ ਦੀ ਉਹ ਮਤਲਬ ਸਕਰੀਨ 'ਤੇ ਤੁਹਾਨੂੰ ਪ੍ਰੋਜੈਕਟ ਕਰਦੇ। ਅੱਛਾ, ਜਦੋਂ ਲੱਗਦਾ ਵੀ ਤੁਸੀਂ ਐਕਟਿੰਗ ਕਰੇ, ਨੋਰਮਲ ਵੇ ਨਾਲ ਗੱਲ ਕਰਨੀ, ਨੋਰਮਲ ਤਰੀਕੇ ਨਾਲ ਤੁਸੀਂ ਆਪਣੇ ਨੂੰ ਕਿਵੇਂ ਪ੍ਰਜੈਂਟ ਕਰਨਾ, ਉਹ ਜਤਿੰਦਰ ਮੌਹਰ ਦੇ ਸਿਨੇਮੇ 'ਚ ਤੁਹਾਨੂੰ ਪਤਾ। ਅੱਛਾ, ਮਤਲਬ ਤੁਸੀਂ ਕਹਿਣਾ ਚਾਹ ਰਹੇ ਹੋ ਵੀ ਆਪਦਾ ਫਿਲਮ ਸਕੂਲ ਨਹੀਂ ਚੱਲਦਾ? ਫਿਰ ਬਹੁਤ ਵਧੀਆ, ਉਹ ਬਹੁਤ ਸਿੱਖੇ ਹੋਏ ਨੇ, ਉਹ ਬਹੁਤ ਉਹਨਾਂ ਨੂੰ ਮਤਲਬ ਐਕਸਪੀਰੀਅੰਸ ਕਰੈਕਟਰ ਜਿਵੇਂ ਉਹ ਫਿਲਮ 'ਚ ਘੱਟਦੇ ਨੇ, ਮੈਂ ਕਿਹਾ ਜਤਿੰਦਰ ਮੌਹਰ ਤੋਂ ਵੱਧ ਪੰਜਾਬੀ ਸਿਨੇਮਾ 'ਚ, ਕਿਉਂਕਿ ਤੁਸੀਂ ਝਾਤੀ ਮਾਰੋ, ਜੋ ਵੀ ਉਹਨਾਂ ਨੇ 3 ਫਿਲਮਾਂ ਕੀਤੀਆਂ, 3 ਫਿਲਮਾਂ 'ਚ ਜੋ ਵੀ ਤੁਸੀਂ ਇੱਕ ਇੱਕ ਕਰੈਕਟਰ ਕਰੈਕਟਰ ਭਾਵੇਂ ਸੀਨ ਵੀ ਕੀਤਾ, ਹਾਂਜੀ, ਉਹ ਸੀਨ ਵੀ ਲੋਕਾਂ ਦੇ ਜ਼ਹਿਨ 'ਚ ਵੀ ਬਾਈ ਤੂੰ ਉਸ ਫਿਲਮ 'ਚ ਉਹ ਸੀਨ ਕੀਤਾ, ਇਹ ਹੁੰਦਾ ਇੱਕ ਅੱਛੇ ਡਾਇਰੈਕਸ਼ਨ ਕਰੈਕਟਰ ਦਾ। ਅਤੇ ਭਾਅ ਜੀ, ਤੁਹਾਡਾ ਜਤਿੰਦਰ ਭਾਅ ਜੀ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਕਿਉਂਕਿ ਮੈਂ ਉਹਨਾਂ ਨੂੰ ਮਿੱਟੀ ਫਿਲਮ 'ਤੇ ਫੋਲੋ ਕਰਦਾ ਸੀ। ਅੱਛਾ, ਜਦੋਂ ਮੈਂ ਮਿੱਟੀ ਦੇਖੀ ਤਾਂ ਮੈਨੂੰ ਫਿਲਮ ਦੇਖਣ ਤੋਂ ਬਾਅਦ ਮੇਰੇ ਦਿਮਾਗ ਜ਼ਹਿਨ 'ਚ ਆ ਗਿਆ ਵੀ ਡਾਇਰੈਕਟਰ ਦੀ, ਕਿਉਂਕਿ ਮੇਰਾ ਇੱਕ ਆਪਦਾ ਜਨਰ ਆ ਨਾ ਐਕਟਿੰਗ ਦਾ, ਮੈਂ ਥੀਏਟਰ ਤੋਂ ਬਿਲੋਂਗ ਕਰਦਾ, ਮੈਂ ਪਲੇ ਵਗੈਰਾ ਜੋ ਕਰਦਾ ਸੀ ਜਾਂ ਮੈਂ ਥੋੜ੍ਹਾ ਬਹੁਤ ਡਾਇਰੈਕਸ਼ਨ ਵੀ ਕੰਮ ਕਰਦਾ ਸੀ, ਪਲੇ ਵਗੈਰਾ ਤਿਆਰ ਕਰਦੇ ਸੀ, ਤਾਂ ਮੇਰਾ ਇੱਕ ਜਨਰ ਆ ਜੋ ਜਤਿੰਦਰ ਭਾਈ ਨੇ ਬਹੁਤ ਮੈਚ ਕਰਦਾ। ਅੱਛਾ, ਉਦੋਂ ਉਹਨਾਂ ਦੀ ਕੰਮ ਕਰਨ ਦਾ ਤਰੀਕਾ, ਉਹਨਾਂ ਦੀ ਉਹ ਨਿੱਕੇ ਨਿੱਕੇ ਜੈਸਚਰ ਪੋਸਚਰ 'ਤੇ ਕੰਮ ਕਰਦੇ ਨੇ, ਤੁਹਾਡੀ ਲੁੱਕ 'ਤੇ ਕੰਮ ਕਰਦੇ, ਤੁਸੀਂ ਕੈਮਰੇ 'ਤੇ ਇੱਥੇ ਦੇਖ ਰਹੇ ਹੋ ਤਾਂ ਇੱਕ ਸੈਟ ਚੁਟਕੀ ਮਾਰਨਗੇ ਵੀ ਇੱਥੋਂ ਇੱਥੇ ਦੇਖਣਾ ਆ, ਉਹ ਚੀਜ਼ਾਂ ਫਿਰ ਕੈਮਰੇ 'ਤੇ ਇੰਨੀਆਂ ਬਿਊਟੀਫੁਲ ਲੱਗਦੀਆਂ ਨੇ, ਉਹ ਨਿੱਕੀ ਨਿੱਕੀ ਗੱਲ 'ਤੇ ਬਹੁਤ ਧਿਆਨ ਦਿੰਦੇ ਹਰ ਕਿਰਦਾਰ 'ਤੇ। ਸੋ ਮੈਂ ਉਹ ਮੇਰੇ ਮਨ 'ਚ ਇੱਛਾ ਸੀ ਯਾਰ ਇਸ ਡਾਇਰੈਕਟਰ ਨਾਲ ਕੰਮ ਕਰਾਂ, ਔਰ ਮਿੱਟੀ ਤੋਂ ਬਾਅਦ ਸਿਕੰਦਰ ਤੋਂ ਬਾਅਦ ਕਿੱਸਾ ਪੰਜਾਬ, ਅਤੇ ਉਸ ਤੋਂ 4th ਫਿਲਮ 'ਚ ਮੈਂ ਲੱਕੀ ਸਮਝਦਾ ਕਿ ਮੇਰੀ ਵਾਰੀ ਆਈ ਉਹਨਾਂ ਨਾਲ ਕੰਮ ਕਰਨ ਦੀ। ਅਤੇ ਜਦੋਂ ਫਿਰ ਅਸੀਂ ਸਾਰੀ ਫਿਲਮ ਸ਼ੂਟ ਕੀਤੀ, ਉਸ ਦੌਰਾਨ ਮੈਂ ਬਹੁਤ ਕੁਛ ਸਿੱਖਣ ਨੂੰ ਉਹਨਾਂ ਤੋਂ ਮੈਨੂੰ ਮਿਲਿਆ ਨਾ, ਕਿਉਂਕਿ ਉਹ ਮੈਂ ਕਹਿ ਸਕਦਾ ਵੀ ਉਹ ਉਹਨਾਂ ਨੂੰ ਡਾਇਰੈਕਸ਼ਨ ਦਾ ਬਹੁਤ ਵਧੀਆ ਐਕਸਪੀਰੀਅੰਸ ਹੈ, ਕਿ ਫਿਲਮ ਸਟੋਰੀ ਦਾ ਬਹੁਤ ਐਕਸਪੀਰੀਅੰਸ ਹੈ, ਉਹ ਆਪ ਖੁਦ ਲਿਖਦੇ ਨੇ, ਉਹ ਪਲੋਟ ਨੂੰ ਇੰਨਾ ਪ੍ਰੋਪਰ ਤਰੀਕੇ ਨਾਲ ਮੈਂ ਕਹਿ ਸਕਦਾ ਵੀ ਬੁਣ ਲੈਂਦੇ ਨੇ ਪ੍ਰੋਪਰ ਤਰੀਕੇ ਨਾਲ, ਕਿ ਫਿਰ ਕਿਰਦਾਰ ਉਹ ਤੋਂ ਬਾਹਰ ਨਹੀਂ ਜਾ ਸਕਦੇ। ਹਾਂਜੀ, ਉਹਨਾਂ ਦੀ ਕਹਾਣੀ ਦੇ ਵਿੱਚ ਰਹਿੰਦੇ ਨੇ, ਅਤੇ ਉਹ ਕਿਰਦਾਰ ਵੀ ਇਹ ਚੁਣਦੇ ਨੇ ਜਿਹੜੇ ਆਪਣੇ ਆਮ ਲੋਕਾਂ 'ਚੋਂ ਲੈਂਦੇ ਨੇ ਕਿਰਦਾਰਾਂ ਨੂੰ, ਕਿਉਂਕਿ ਫਿਰ ਉਹ ਫਿਰ ਹਰ ਆਡੀਅੰਸ ਨੂੰ ਪਸੰਦ ਆਉਂਦੇ ਨੇ, ਕਿਉਂਕਿ ਉਹ ਹਰ ਕਿਰਦਾਰ ਉਹਨਾਂ ਨੂੰ ਆਪਣਾ ਲੱਗਦਾ। ਹਾਂਜੀ, ਸੋ ਬੜਾ ਮਜ਼ਾ ਆਇਆ ਫਿਲਮ ਕਰਕੇ, ਇਸ ਲਈ ਮੈਂ ਕਹਿ ਰਿਹਾ ਕਿ ਬਹੁਤ ਉਮੀਦਾਂ ਨੇ ਉਸ ਫਿਲਮ ਤੋਂ ਸਾਨੂੰ। ਅੱਛਾ, ਅਤੇ ਭਾਅ ਜੀ, ਹੁਣ ਨਾ ਇੰਟਰਵਿਊ ਆਪਣਾ ਥੋੜ੍ਹਾ ਸੀਰੀਅਸ ਜਾ ਰਿਹਾ, ਥੋੜ੍ਹਾ ਮੂਡ ਗਾਈਡ ਕਰ ਰਿਹਾ, ਤੁਹਾਡੇ ਨਾਲ ਇੱਕ ਫਨ ਗੇਮ ਖੇਡਾਂਗੇ ਭਾਅ ਜੀ ਤੁਹਾਡੇ ਲਈ। ਸਭ ਤੋਂ ਪਹਿਲਾਂ ਤੁਹਾਡੇ ਦੋਨਾਂ ਨੂੰ ਹੈ, ਦੋਨਾਂ ਨੇ ਬੋਲਣਾ ਤੇ ਸੱਚ ਬੋਲ। ਅੱਛਾ, ਇੱਕ ਸਵਾਲ ਦੋਨਾਂ ਨੂੰ, ਇੱਕੋ ਸਵਾਲ ਕੰਮ ਕਰੋ ਜੀ, ਇੱਕ ਸਵਾਲ ਤੁਸੀਂ ਪਹਿਲੇ, ਜਿੰਨੇ ਸਵਾਲ ਹੈ ਪਹਿਲੇ ਇੱਕ ਬੰਦੇ ਨੂੰ ਪੁੱਛੋ, ਫਿਰ ਭਾਵੇਂ ਮੈਨੂੰ ਸ਼ੁਰੂ ਕਰ ਲਓ। ਨਹੀਂ ਭਾਅ ਜੀ, ਸੇਮ ਕੁਐਸਚਨਸ ਹੈ ਆਪਾਂ, ਸੇਮ ਹੀ ਕੁਐਸਚਨ, ਸੇਮ ਕੁਐਸਚਨ। ਹਾਂਜੀ, ਕੀਤਾ ਠੀਕ ਹੈ, ਨਹੀਂ ਤੇ ਨਾ, ਨਹੀਂ ਤੇ ਨਾ।
ਰੀਜ਼ਨ ਦੇਣੇ ਪੈਣਾ ਕਿ ਰੀਜ਼ਨ ਨਹੀਂ ਦੇਣਾ? ਰੀਜ਼ਨ ਮੇਰੀ ਮਰਜ਼ੀ, ਪੁੱਛਦਾ ਮੇਰੀ ਮਰਜ਼ੀ ਜੇ ਮੈਨੂੰ ਜੇ ਅੱਗੇ ਤੁਸੀਂ ਝੂਠ ਬੋਲਦੇ ਹੋ ਫਿਰ ਮੈਂ ਪੁੱਛ ਸਕਦਾ ਠੀਕ ਹੈ? ਅਤੇ ਸਭ ਤੋਂ ਪਹਿਲਾਂ ਤੁਸੀਂ ਕਦੇ ਕਿਸੇ ਕੁੜੀ 'ਤੇ ਜਾਇਨ ਮਾਰੀ ਹੋਵੇ ਕਾਲਜ ਦੇ ਦਿਨਾਂ 'ਚ? ਜਦ ਤੱਕ 3 ਸਾਲ ਮੈਂ ਉੱਥੇ ਰਿਹਾ ਉਹ ਕੋਐਡ ਨਹੀਂ ਸੀ, ਮੁੰਡਿਆਂ ਦਾ ਸੀ, ਅਗਲੇ ਸਾਲ ਜਦੋਂ ਪਾਸ ਹੋ ਗਿਆ ਕੁੜੀਆਂ ਕੋਐਡ ਹੋ ਗਿਆ, ਤਾਂ ਕਦੇ ਇਹ ਮੌਕਾ ਨਹੀਂ ਮਿਲਿਆ ਇਹਦੇ ਵਾਸਤੇ ਫਿਰ ਡੀਏਵੀ ਵਗੈਰਾ ਤੋਂ ਬੀਏਵ ਕਰ। ਹਾਂ ਅਗਲੇ ਸਾਲ ਹੀ ਭਾਅ ਜੀ ਉਹਨਾਂ ਨੇ ਕੋਐਡ ਕਰ। ਬੜੀ ਗੱਲ, ਹਾਂ ਬੜੀ ਗੱਲ। ਅਤੇ ਭਾਅ ਜੀ ਹੁਣ ਨੈਕਸਟ ਹੈ, ਆਈ ਐਮ ਸ਼ੋਰ ਸਨੀਕ ਆਊਟ ਮਾਰੇ ਹੋਣਗੇ ਆਪਾਂ, ਅਤੇ ਕਦੇ ਸਨੀਕ ਆਊਟ ਮਾਰਦੇ ਹੋਏ ਰਾਤ ਨੂੰ ਘਰ ਵਾਲਿਆਂ ਨੇ ਮੰਮੀ ਡੈਡੀ ਨੇ ਫੜ ਗਿਆ ਹੋਵੇ ਰਾਤ ਨੂੰ ਵੀ ਪੁੱਤਰ ਕਿੱਥੇ ਚੱਲਿਆ? ਇੱਕ ਆਪਣੇ ਆ ਹੁੰਦੀ ਹੈ ਮਾਮੇ ਕਹਿੰਦੇ ਆ ਆਪਾਂ ਉਹਨਾਂ ਨੂੰ ਪੁਲਿਸ ਵਾਲੇ, ਕਦੇ ਮਾਮਿਆਂ ਨਾਲ ਕੋਈ ਵਾਹ ਪਿਆ ਹੋਵੇ ਕਿਸੇ ਵੀ ਤਰ੍ਹਾਂ ਦਾ, ਕਦੇ ਰੋਕ ਗਿਆ ਹੋਵੇ? ਹਾਂ ਇਹ ਤਾਂ ਆਈ ਹੈਵ ਤਾਂ ਮੋਸਟਲੀ ਪੈਂਦੇ ਰਹਿੰਦਾ, ਉਦੋਂ ਸਟਰਗਲਿੰਗ ਟਾਈਮ ਬਾਈਕ ਹੁੰਦੀ ਸੀ, ਬਾਈਕ 'ਤੇ ਹੈਲਮਟ ਹੈ ਉਹਨਾਂ ਦਾ, ਉਹਨੇ ਰੋਕ ਲੈਣਾ ਜਾਂ ਇੱਥੇ ਵੀ ਚੰਡੀਗੜ੍ਹ ਤਾਂ ਬਹੁਤ ਸਖਤੀ ਰੋਕ ਹੀ ਲੈਂਦੇ ਪੁਲਿਸ ਵਾਲੇ। ਅੱਛਾ ਮੇਰਾ ਤਾਂ ਹਰ ਹਫ਼ਤੇ ਪੈ ਜਾਂਦਾ, ਉਹਦਾ ਰੀਜ਼ਨ ਇਹ ਵੀ ਤੁਸੀਂ ਗੱਡੀ ਚਲਾ ਰਹੇ ਹੋ, ਗੱਡੀ ਫੋਨ ਲੱਗਾ ਹੁੰਦਾ ਅਤੇ ਤੁਸੀਂ ਜਦੋਂ ਮੋਟ ਕਾਟੇ ਨੂੰ ਸਾਹਮਣੇ ਖੜਾ ਹੁੰਦਾ ਬਈ ਲੈ ਕੇ ਵੀ ਆ ਜਾ ਮਿੱਤਰਾ, ਸੋ ਹਰ ਹਫ਼ਤੇ ਮੇਰੇ ਖਿਆਲ 'ਚ ਹਫ਼ਤੇ ਬਾਅਦ 10 ਦਿਨ ਬਾਅਦ ਦਰਸ਼ਨ ਹੋ ਜਾਂਦੇ। ਅਤੇ ਭਾਅ ਜੀ ਕਦੇ ਧੱਕੇ ਨਾਲ ਬਿਨਾਂ ਬਜਾਏ ਕਿਸੇ ਫੰਕਸ਼ਨ 'ਚ ਵੜ ਗਏ ਹੋ ਸਟੂਡੈਂਟ ਡੇਸ 'ਚ ਕਦੇ? ਮੇਰੀਆਂ ਬਹੁਤ ਆਈ ਹੈ ਲੁਧਿਆਣੇ, ਜਦੋਂ ਜਾਂਦੇ ਸੀ ਅਸੀਂ ਸਮ ਟਾਈਮ ਤਿਆਰ ਹੋ ਜਾਂਦੇ ਸੀ, ਭੁੱਖ ਲੱਗਦੀ ਸੀ, ਪੈਸੇ ਨਹੀਂ ਹੁੰਦੇ ਸੀ, ਹੈ ਨਾ, ਕੋਈ ਵਿਆਹ ਹੁੰਦਾ ਸੀ ਕਦੇ ਤਿਆਰ ਕਰਕੇ ਚਲੇ ਜਾਂਦੇ ਸੀ, ਖਾ ਪੀ ਆ ਜਾਂਦੇ ਸੀ, ਸਾਰੇ ਦੋਸਤ ਇਕੱਠੇ ਹੁੰਦੇ ਸੀ ਨਹੀਂ ਉਹ ਵੀ ਨਹੀਂ ਵੈਸੇ ਹੀ ਵੈਸੇ ਜਾ ਕੇ ਹੱਸ ਖੇਡ ਕੇ ਖਾ ਪੀ ਕੇ ਆਪਣਾ ਵਾਪਸ। ਅੱਛਾ ਮੈਂ ਕਹੂੰਗਾ ਯਾਰ ਮੈਂ ਫ੍ਰੀ 'ਚ ਫਿਲਮਾਂ ਵੇਖੀਆਂ। ਅੱਛਾ ਹਾਂ ਸਨੀਕਰ ਕੇ ਅੰਦਰ ਬਹਿ ਜਾਈਦਾ ਸੀ, ਆਹ ਮੈਨੂੰ ਯਾਦ ਪਤਾ ਐਜ਼ ਫਾਰ ਐਜ਼ ਵਿਆਹ 'ਚ ਸ਼ਾਦੀਆਂ ਜਾਂਦੀਆਂ ਨਹੀਂ। ਅੱਛਾ ਅੱਛਾ ਇਹ ਲਾਸਟ ਹੈ, ਕਦੇ ਕੁੜੀਆਂ ਦੇ ਹੋਸਟਲ ਦੀ ਕੰਧ ਟੱਪੀ? ਬਿਲਕੁਲ ਨੈਵਰ ਹੈਗਾ। ਨਹੀਂ ਭਾਜੀ ਮੈਂ ਆਈ ਵਿਸ਼ ਮੈਂ ਟੱਪੀ ਹੁੰਦੀ ਬਟ ਮੇਰੇ ਵੱਲੋਂ ਵੀ ਨੈਵਰ। ਠੀਕ ਹੈ ਠੀਕ ਹੈ ਭਾਜੀ, ਇਹ ਹੁਣ ਆਪਣਾ ਇਹ ਹੋ ਗਿਆ, ਥੈਂਕ ਯੂ। ਅਤੇ ਭਾਜੀ ਹੁਣ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਵੀ ਹੁਣ ਤੱਕ ਤਾਂ ਤੁਹਾਡਾ ਐਕਟਿੰਗ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ, ਕਿੰਨਾ ਕੁ ਮਜ਼ਾ ਆਇਆ, ਕੀ ਕੀ ਬੈਸਟ ਮੂਮੈਂਟਸ ਆਪਣੇ ਐਕਟਿੰਗ ਕਰੀਅਰ ਦੇ ਤੁਸੀਂ? ਬੇਸਿਕਲੀ ਮੈਂ ਕਾਲਜ ਟਾਈਮ ਤੋਂ ਸ਼ੁਰੂ ਕੀਤੀ ਸੀ ਐਕਟਿੰਗ। ਅੱਛਾ ਕਾਲਜ ਟਾਈਮ ਮੈਂ ਯੂਥ ਫੈਸਟੀਵਲ 'ਚ ਪਾਰਟੀਸਪੇਟ ਕਰਦਾ ਸੀ, ਪਲੇ ਕਰਦਾ ਸੀ, ਉਸ ਤੋਂ ਬਾਅਦ ਫਿਰ ਮੈਂ ਥੀਏਟਰ ਮੈਡਮ ਨਿਰਮਲ ਰਿਸ਼ੀ ਨੇ ਕਰਨ ਲੱਗ ਗਿਆ। ਅੱਛਾ ਠੀਕ ਹੈ ਜੀ, ਉਹਨਾਂ ਨੇ ਕਰਦੇ ਕਰਦੇ ਮੈਂ ਇਹਨੂੰ ਐਜ਼ ਏ ਪ੍ਰੋਫੈਸ਼ਨ ਅਡੋਪਟ ਕਰ ਲਿਆ, ਮੈਂ ਹੋਰ ਕੋਈ ਕੰਮ ਨਹੀਂ ਕੀਤਾ ਅੱਧੇ ਕਾਲਜ ਟਾਈਮ ਤੋਂ ਬਾਅਦ, ਸਿਰਫ ਅਦਾਕਾਰੀ ਵਾਲੀ ਮੈਨੂੰ ਮੇਰੇ ਸਿਰ 'ਤੇ ਭੂਤ ਸਵਾਰ ਸੀ, ਮੈਂ ਐਕਟਰ ਬਣ ਐਕਟਰ ਬਣ। ਸੋ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਜਿੱਥੇ ਖੜੇ ਹਾਂ ਕਾਫੀ ਸਫ਼ਰ ਲੰਬਾ ਤੈਅ ਕਰ ਚੁੱਕੇ ਹਾਂ, ਬਟ ਹਲੇ ਉਹ ਮੁਕਾਮ ਨਹੀਂ ਮਿਲਿਆ ਜੋ ਜਿਸਦੀ ਇੱਕ ਹਰ ਇੱਕ ਐਕਟਰ ਨੂੰ ਡਿਜ਼ਾਇਰ ਹੁੰਦੀ ਹੈ। ਸੋ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਬਹੁਤ ਕੁਛ ਪਾ ਲਿਆ, ਬਹੁਤ ਅਲੱਗ ਅਲੱਗ ਕਿਰਦਾਰ ਕੀਤੇ, ਥੀਏਟਰ ਸਟੇਜ 'ਤੇ ਵੀ ਬਹੁਤ ਕਿਰਦਾਰ ਕੀਤੇ, 3-4 ਫਿਲਮਾਂ ਕਰ ਲਈਆਂ ਨਾ। ਸੋ ਬਟ ਕੋਸ਼ਿਸ਼ ਜਾਰੀ ਆ ਕਿ ਜੋ ਇੱਕ ਡਿਜ਼ਾਇਰ ਆ ਮਨ 'ਚ ਉੱਥੇ ਪਹੁੰਚਣਾ, ਆਪਣੀ ਮੰਜ਼ਿਲ 'ਤੇ ਪਹੁੰਚਣਾ ਆ, ਅਤੇ ਕੋਸ਼ਿਸ਼ ਉਦੋਂ ਤੱਕ ਜਾਰੀ ਰਹੂਗੀ ਜਦ ਤੱਕ ਮੰਜ਼ਿਲ ਮਿਲ ਜਾਏਗੀ। ਠੀਕ ਹੈ ਬਹੁਤ ਵਧੀਆ। ਮੇਰਾ ਵੀ ਕੁਛ ਇਹਨਾਂ ਦਾ ਜਿਵੇਂ ਇਹਨਾਂ ਨੇ ਕਿਹਾ ਸੋਨਪ੍ਰੀਤ, ਅਤੇ ਮੇਰਾ ਕਰੀਅਰ ਵੀ ਥੀਏਟਰ ਤੋਂ ਹੀ ਸ਼ੁਰੂ ਹੋਇਆ ਥੋੜ੍ਹਾ ਜਿਹਾ, ਐਕਚੁਲੀ ਮੈਂ 2-3 ਸਾਲ ਪਹਿਲਾਂ ਮਾਡਲਿੰਗ ਕੀਤੀ, ਪਰ ਮੈਨੂੰ ਇਹ ਲੱਗਾ ਕਿ ਮਾਡਲਿੰਗ ਇੰਨਾ ਲੌਂਗ ਟਰਮ ਪ੍ਰੋਫੈਸ਼ਨ ਨਹੀਂ, ਸੋ ਮੈਂ ਵੀ ਥੀਏਟਰ ਕੀਤਾ ਮੈਡਮ ਸੰਗੀਤਾ ਗੁਪਤਾ ਨਾਲ, ਡਾਕਟਰ ਆਤਮਜੀਤ ਸੋਹਣਾ ਨਾਲ, ਸਾਹਿਬ ਸਿੰਘ ਹੋਣਾ ਨਾਲ, ਉਹਨਾਂ ਮੈਂ 4-5 ਸਾਲ ਉਹਨਾਂ ਨਾਲ ਮੇਰਾ ਰਾਬਤਾ ਰਿਹਾ, ਉਹਨਾਂ ਨੇ ਮੈਨੂੰ ਥੀਏਟਰ ਬਾਰੇ ਬਹੁਤ ਕੁਝ ਦੱਸਿਆ। ਸੋ ਅਲਟੀਮੇਟਲੀ ਮੇਰਾ ਏਮ ਸੀਗਾ ਜਿਹੜਾ ਉਹ ਮਤਲਬ ਐਕਟਰ ਬਣਦਾ ਹੀ ਸੀ, ਅਤੇ ਹੌਲੀ ਹੌਲੀ ਮੈਂ ਵੀ ਇਸ ਫੀਲਡ 'ਚ ਆਇਆ ਜਿਵੇਂ ਫਿਲਮਾਂ ਕੀਤੀਆਂ, ਅਤੇ ਮੇਰਾ ਡ੍ਰੀਮ ਸੀ ਜਦੋਂ ਮੈਂ ਛੋਟਾ ਹੁੰਦਾ ਸੀ ਤਾਂ ਮੈਂ ਸੋਚਦਾ ਹੁੰਦਾ ਸੀ ਕਿ ਉਹ ਸਾਹਮਣੇ ਚੱਲ ਰਿਹਾ ਕੀ ਚੱਲ ਰਿਹਾ, ਮੈਨੂੰ ਉਹ ਚੀਜ਼ ਬਹੁਤ ਐਕਸਾਈਟ ਕਰਦੀ ਹੁੰਦੀ ਸੀ, ਪਰ ਮੈਨੂੰ ਪਤਾ ਨਹੀਂ ਸੀ ਵੀ ਕਿਵੇਂ ਕਰਨਾ। ਰੱਬ ਨੇ ਫਿਰ ਉਹ ਹੱਥ ਫੜਿਆ ਹੌਲੀ ਹੌਲੀ ਹੌਲੀ, ਦਿਨ ਬਰ ਦਿਨ ਤੁਸੀਂ
ਤਰੱਕੀ ਕਰਦੇ ਹੋ, ਦਿਨ ਬਰ ਦਿਨ ਤੁਸੀਂ ਆਪਣੇ ਇਸ ਫਿਲਮ ਲਾਈਨ 'ਚ ਤੁਸੀਂ ਨੇੜੇ ਹੁੰਦੇ ਹੋ, ਥੋੜ੍ਹੇ ਨੇੜੇ ਹੋਰ ਤੁਹਾਡਾ ਡਰੀਮ ਤੁਸੀਂ ਚੇਜ਼ ਕਰਦੇ ਹੋ, ਸੋ ਮੰਜ਼ਿਲ ਬਹੁਤ ਦੂਰ ਹੈ। ਅਤੇ ਬਸ ਮੈਂ ਇੱਕ ਗੱਲ ਕਹੂੰਗਾ ਕਿ ਇੱਕ ਦੋ ਲੈਣਾ ਕਿ ਮਾਲੀ ਦਾ ਕੰਮ ਪਾਣੀ ਲਾਉਣਾ ਉਹ ਭਰ ਭਰ ਮਸ਼ਕਾਂ ਪਾਉਣਾ, ਦਾਦੇ ਦਾ ਕੰਮ ਫਲ ਫੁੱਲ ਦੇਣਾ ਉਹ ਲਾ ਕੇ ਲੈਣਾ ਲਾਵੇ, ਸੋ ਰੋਜ਼ ਕੁਛ ਨਾ ਕੁਛ ਸਿੱਖੀਦਾ। ਅਤੇ ਮੈਂ ਰੱਬ ਸ਼ੁਕਰ ਰੱਖੇ ਕਿ ਦਿਨ ਨੇੜੇ ਹੈ ਕਿ ਜਦੋਂ ਅਸੀਂ ਵੀ ਮਤਲਬ ਆਪਣਾ ਅਤੇ ਭਾਅ ਜੀ ਅੱਛਾ ਮੈਨੂੰ ਨਾ ਕੋਈ ਦੱਸ ਰਿਹਾ ਸੀ ਕਿ ਤੁਸੀਂ ਤੁਹਾਨੂੰ ਗਾਹ ਬੜਾ ਵਧੀਆ ਲੈਂਦੇ ਹੋ, ਇਹ ਮੈਨੂੰ ਸਲੇਟ ਮਿਲ ਜੂਗੀ ਮੈਂ ਨੈਵਰ ਦਿਖਾਉਣਾ ਚਾਹੁੰਦਾ। ਚਲੋ ਐਵੇਂ ਤਾਂ ਨੀ ਜਾਣਦੇ ਨਾ ਹੁਣ ਤੁਸੀਂ ਆਏ ਹੋ ਪੰਜਾਬੀ ਮੀਡੀਆ ਤੇ, ਕੁਛ ਕੋਈ ਯੋਗ ਰਾਜ ਦਾ ਕੋਈ ਗੁਰੂ ਗੋਬਿੰਦ ਜੀ ਦਾ ਕੋਈ ਪੁਰਾਣੇ ਜ਼ਮਾਨੇ ਦਾ ਕੋਈ ਡਾਇਲੋਗ ਜੇ ਇੱਕ ਅੱਧਾ ਸਾਡੇ ਫੈਨਸ ਲਈ ਬੋਲ ਸਕਦਾ ਜਾਂ ਕੁਛ ਵੀ ਹੋਰ ਤੁਹਾਡਾ ਕੋਈ ਵੀ ਮਨਪਸੰਦ ਐਕਟਰ ਹੋਣ ਕਿਸੇ ਦਾ ਵੀ? ਮੈਂ ਤਾਂ ਦੱਸਦਾ, ਹਾਂਜੀ ਮੈਂ ਮੇਰੀ ਇੱਕ ਕਹਿ ਲਓ ਗਿੱਲ ਸਾਹਿਬ ਸਾਡੇ ਜਿੱਥੋਂ ਮੈਂ ਬਿਲੋਂਗ ਕਰਦਾ ਮਲੋਟ ਦੇ ਨੇੜੇ ਮੇਰਾ ਪਿੰਡ ਗੁਰਸਿੰਘ, ਅੱਛਾ ਉਸ ਤੋਂ ਅਗਲਾ ਪਿੰਡ ਗਿੱਲ ਸਾਹਿਬ ਦਾ, ਹਾਂਜੀ। ਅਤੇ ਅਸੀਂ ਉਹਨਾਂ ਨੂੰ ਦੇਖਦੇ ਹੁੰਦੇ ਸੀ ਟੱਪਦੇ ਜੀਪ 'ਤੇ, ਜਿਵੇਂ ਸਾਨੂੰ ਉਹ ਲੱਗਣਾ ਵੀ ਗਿੱਲ ਸਾਹਿਬ ਦਾ, ਹਾਂਜੀ ਹਾਂਜੀ। ਫਿਰ ਉਹਨਾਂ ਦੀ ਫਿਲਮ ਅਸੀਂ ਬੱਲਾ ਜੱਟੀ ਦਾ, ਹਾਂਜੀ ਹਾਂਜੀ। ਅਤੇ ਉਹ ਮੈਨੂੰ ਯਾਦ ਆ ਕਿ ਉਹ ਹਰ ਐਤਵਾਰ ਅਸੀਂ ਉਹ ਸਾਡੇ ਕੋਲ ਕੈਸੇਟ ਹੁੰਦੀ ਸੀ, ਅੱਛਾ, ਅਤੇ ਉਹ ਰੋਜ਼ VCR ਦੇ ਲਾ ਕੇ ਮਤਲਬ ਮੈਂ 2-3 ਹਜ਼ਾਰ ਵਜੇ ਤੋਂ ਵੇਖ ਲਈ। ਕਿਆ ਬਾਤ! ਅਤੇ ਉਹ 'ਚ ਫਿਰ ਗਿੱਲ ਸਾਹਿਬ ਦਾ ਅਤੇ ਯੋਗ ਰਾਜ ਭਾਅ ਜੀ ਦਾ ਉਹਨਾਂ ਦਾ ਆਪਸ 'ਚ ਬੜਾ ਟਕਰਾਵ ਸੀਗਾ, ਉਹ 'ਚ ਇੱਕ ਡਾਇਲੋਗ ਸੀਗਾ ਯੋਗ ਰਾਜ ਦਾ ਕਿ ਅਸੀਂ ਤਾਂ ਨੱਕ 'ਤੇ ਮੱਖੀ ਨਹੀਂ ਬਹਿਣ ਦਿੰਦੇ ਅਤੇ ਤੂੰ ਸਾਨੂੰ ਖਾਣ ਨੂੰ ਮਜਬੂਰ ਕਰਦੀ। ਉਹ ਮਤਲਬ ਜਿਵੇਂ ਉਹ ਬੋਲਦੇ ਆ ਜਾਂ ਜਿਵੇਂ ਉਹਦਾ ਸਟਾਈਲ, ਉਹ ਬੜਾ ਮੈਨੂੰ ਵਧੀਆ ਲੱਗਦਾ ਸੀ। ਅੱਛਾ, ਉਹ ਵਧੀਆ ਸੀ, ਉਹ ਇੱਕ ਦੇਸੀ ਟੱਚ ਨਾ ਹਰ ਚੀਜ਼ ਨੂੰ, ਇੱਕੋ ਤਕੇ ਕਲਾਮ ਹੁੰਦਾ ਸੀ ਉਹਨਾਂ ਦੇ ਵਿੱਚ ਨਾ, ਉਹ ਮਾਂ ਦੇ ਆ ਮੱਖਣਾ, ਉਹ ਭੈਣ ਦੇ ਆ ਵੀਰਾ, ਹਾਂਜੀ ਹੈ ਨਾ, ਵਧੀਆ ਸੀ ਉਹ ਟਾਈਮ ਵੀ। ਲੇਕਿਨ ਉਹ ਚੇਂਜ ਹੋ ਗਿਆ ਹੌਲੀ ਹੌਲੀ, ਸਿਨੇਮਾ ਚੇਂਜ ਹੋ ਰਿਹਾ, ਹਾਂਜੀ ਹਾਂਜੀ, ਤੋ ਸਭ ਕੁਝ ਐਕਟਿੰਗ ਕਰਨ ਦੇ ਤਰੀਕੇ ਚੇਂਜ ਹੋ ਰਹੇ ਨੇ ਨਾ, ਹਾਂਜੀ। ਸੋ ਦੇਖੋ, ਅਤੇ ਤੁਸੀਂ ਕੋਈ ਡਾਇਲੋਗ ਜੇ ਡਾਇਲੋਗ ਆਪਣੇ ਵੱਲੋਂ ਸੁਣਾ ਦਿੱਤੇ? ਹਾਂ ਉਹ ਵੀ ਹੋ ਗਿਆ, ਬੜਾ ਯਾਦ ਕਰਨਾ ਆਪਣਾ ਨਾ ਡਾਇਲੋਗ, ਗਾਣਾ ਤਾਂ ਮਿੰਟ 'ਚ ਗਾ ਦਿੰਦੇ ਹੈ ਨਾ, ਗਾਣਾ ਗਾ ਦਿਓ ਨਹੀਂ, ਕਈ ਵਾਰੀ ਗਾਣਾ ਗਾਉਣਾ ਬਹੁਤ ਸੌਖਾ, ਕਈ ਵਾਰੀ ਡਾਇਲੋਗ ਡਾਇਲੋਗ ਬਹੁਤ ਔਖੇ ਨੇ। ਡਾਇਲੋਗ ਸੀ ਕਹਿੰਦਾ, ਮੇਰੇ ਹਾਸੇ ਹੋਣ ਦੀ ਔਕਾਤ ਨਹੀਂ ਹੈ ਤੇਰੀ, ਕਿਉਂਕਿ ਸਾਡੇ ਇਹਨਾਂ ਬੋਲਾਂ ਨੂੰ ਹੱਸਣ ਲਈ ਸਿਰਫ 2 ਮਿੱਠੇ ਬੋਲਾਂ ਦੀ ਲੋੜ ਹੁੰਦੀ ਅਤੇ ਉਹ ਸਾਨੂੰ ਕਿਤੋਂ ਵੀ ਮਿਲ ਜਾਣਗੇ। ਪਰ ਤੂੰ ਆਪਣੀ ਸ਼ਾਨੋ ਸ਼ੌਕਤ ਦੀ ਚਕਾ ਚੌਂਧ ਵਿੱਚ ਇਹ ਭੁੱਲ ਗਿਆ ਕਿ ਤੈਨੂੰ ਇਸ ਮੁਕਾਮ 'ਤੇ ਪਹੁੰਚਾਉਣ ਵਾਲਾ ਮੈਂ ਹਾਂ, ਤੇਰੀਆਂ ਜੜ੍ਹਾਂ ਲਾਉਣ ਵਾਲਾ ਮੈਂ ਹਾਂ, ਅਤੇ ਜਿਹੜਾ ਬੰਦਾ ਤੇਰੀਆਂ ਜੜ੍ਹਾਂ ਲਾ ਸਕਦਾ ਉਹ ਜੜ੍ਹਾਂ ਪੁੱਟ ਕੇ ਸਕਦਾ। ਕਿਆ ਬਾਤ ਹੈ ਭਾਅ ਜੀ, ਟੂ ਗੁੱਡ ਭਾਅ ਜੀ, ਇੰਨਾ ਲੰਬਾ ਡਾਇਲੋਗ ਯਾਦ ਕਰਨਾ ਹੀ ਬਹੁਤ ਔਖਾ ਹੈ ਅਤੇ ਤੁਸੀਂ ਹੁਣ ਤੱਕ ਯਾਦ ਰੱਖਿਆ ਹੋਇਆ, ਸ਼ੂਟ ਨੂੰ 2 ਮਹੀਨੇ ਹੋ ਗਏ। ਅਤੇ ਭਾਅ ਜੀ ਥੈਂਕ ਯੂ ਸੋ ਮੱਚ ਫੋਰ ਬੀਂਗ ਔਨ ਪੰਜਾਬੀ ਮੀਡੀਆ, ਵਿਸ਼ਿੰਗ ਯੂ ਆਲ ਦਾ ਬੈਸਟ ਫੋਰ ਸਾਡੇ ਵਾਲੇ ਐਂਡ ਹੋਰ ਜਿਹੜੀ ਜਿਹੜੀ ਫਿਲਮ ਤੁਸੀਂ ਕਰੋ ਸਾਰੇ ਵਾਸਤੇ। ਥੈਂਕ ਯੂ, ਥੈਂਕ ਯੂ, ਥੈਂਕ ਯੂ ਸੋ ਮੱਚ।